ਹੁਣ 3 ਸਾਲਾਂ ਬਾਅਦ ਇਹਨਾਂ ਨੂੰ ਵਾਈਟ ਪੇਪਰ ਯਾਦ ਆ ਗਿਆ। ਕੈਪਟਨ ਸਾਹਿਬ ਨੇ ਪਹਿਲੇ ਮਾਰਚ ਦੇ ਵਿੱਚ ਉਹ ਮੁੱਖ ਮੰਤਰੀ ਬਣੇ ਨੇ। ਅਪ੍ਰੈਲ 2017 ਦੇ ਵਿੱਚ ਅਨਿਲ ਅੰਬਾਨੀ ਨਾਲ ਬੰਬੇ ਮੀਟਿੰਗ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਮੈਂ 1.75 ਰੁਪਏ ਬਿਜਲੀ ਦੇਣ ਨੂੰ ਤਿਆਰ ਹਾਂ। ਰਿਲਾਇੰਸ ਰਿਲਾਇੰਸ ਜਿਹੜੀ ਉਦੋਂ ਉੱਥੋਂ ਨਹੀਂ ਲਈ, 125 ਰੁਪਏ ਅਸੀਂ ਲੈ ਰਹੇ ਹਾਂ। ਜਿਹੜੇ ਜਿਹੜੇ ਸਮਝੌਤੇ ਜਿਹੜਾ ਮਾਫੀਆ ਸੁਖਬੀਰ ਬਾਦਲ ਨੇ ਪਾਲਿਆ ਸੀ ਉਹਨੂੰ ਅੱਗੇ ਵਧਾਇਆ, ਕੈਪਟਨ ਸਾਹਿਬ ਨੇ ਆਪਦੇ ਹਿੱਸੇ ਪਾਲੇ। ਮੇਰੇ ਕੋਲੇ ਬਿੱਲ ਆਉਂਦੇ ਨੇ ਰੋਜ਼, ਹਰ ਰੋਜ਼ ਸੰਗਰੂਰ ਲੋਕਾਂ ਦਾ ਸਭ ਤੋਂ ਵੱਡਾ ਦੁਖੀ ਬਿਜਲੀ ਦੇ ਬਿੱਲ। ਮਾਨ ਸਾਹਿਬ ਇੱਕ ਸੰਕੇਤਿਕ ਧਰਨਾ ਕਿਹਾ ਸੀ ਰਾਤ ਨੂੰ ਲਾਇਆ ਸੀ ਪਾਣੀ ਦੇ ਉੱਪਰ, ਸਾਨੂੰ ਲੋੜ ਪੈਗੀ ਵਿਸ਼ਾਲ ਧਰਨੇ ਦਾ, ਲੋਕ ਨੇ ਕਿਹਾ ਸੀ ਅਗਲਾ ਸਾਡਾ ਵਿਸ਼ਾਲ ਧਰਨਾ ਹੋਏਗਾ। ਸਾਨੂੰ ਲੜਨ ਦੀ ਲੋੜ ਪਊ ਵਿਧਾਨ ਸਭਾ ਦੇ ਅੰਦਰ, ਪਾਰਲੀਮੈਂਟ 31 ਤੋਂ ਪਾਰਲੀਮੈਂਟ ਮੁਰਦਾਬਾਦ ਲਾਉਣ ਜਾ ਰਹੇ ਹੋ ਤੁਸੀਂ ਵਿਸ਼ਾਲ ਚਿੱਟੇ ਬਗਲੇ ਨੀਲੇ ਮਾਰ।
ਦੇ ਦੋ ਜਾਓ ਮੈਨੂੰ ਦੇ ਦੇ ਮੈਨੂੰ ਮੈਂ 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 ਦੇ ਦੇ ਸੱਟ ਤੱਕ ਬਜਟ ਛੁੱਟ ਜਾਏਗਾ ਪਰਾਂ ਤੋਂ ਲਾ ਕੰਮ ਕਿਵੇਂ ਕਿਉਂ ਕੀਤਾ ਹੈ ਕਿ ਬਸ
ਚਲੇ ਗਏ ਅੰਦਰ ਪਤਾ ਕਰ ਰਹੇ ਸੀ।